ਮਨ ਜੀ ਇੱਕ ਗਵਰਨਰ ਪੰਜਾਬ ਦੇ ਵੱਲੋਂ ਅੱਜ ਪੀਯੂ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਉਸਦੇ ਵਾਈਸ ਚਾਂਸਲਰ ਨੂੰ ਹਟਾਉਣ ਦੇ ਆਰਡਰ ਦੇ ਦਿੱਤੇ ਨੇ ਕਹਿੰਦੇ ਬਿਨਾਂ ਮਨਜ਼ੂਰੀ ਤੋਂ ਗਲਤ ਤਰੀਕੇ ਦੇ ਨਾਲ ਲਗਾਇਆ ਗਿਆ ਦੇਖੋ ਇਸ ਤਰ੍ਹਾਂ ਕਿ ਇਹਦੀ ਡਿਟੇਲ ਕੀ ਹੈ ਇਹ ਤਾਂ ਨਹੀਂ ਮੈਂ ਇਹਦੇ ਬਾਰੇ ਕੁਝ ਕਹਿ ਸਕਦਾ ਪਰ ਮੈਂ ਇੱਕ ਗੱਲ ਜ਼ਰੂਰ ਜਾਣਦਾ ਕਿ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਅਪਾਇੰਟ ਕੀਤਾ ਸੀਗਾ ਪੀਏਯੂ ਉਹ ਵਨ ਆਫ ਦਾ ਬੈਸਟ ਡਾਕਟਰਸ ਨੇ ਪੰਜਾਬ ਦੇ ਨਹੀਂ ਪੂਰੇ ਨਾਰਦਰਨ ਇੰਡੀਆ ਦੇ ਹੁਣ ਇਹੋ ਜਿਹਾ ਗਵਰਨਰ ਸਾਹਿਬ ਨੇ ਕਿਉਂ ਕੀਤਾ ਇਹ ਤਾਂ ਬਿਹਤਰ ਉਹੀ ਦੱਸ ਸਕਦੇ ਨੇ ਪਰ ਮੈਂ ਉਹਨਾਂ ਨੂੰ ਸਿਰਫ ਇੱਕੋ ਹੀ ਬੇਨਤੀ ਕਰਨੀ ਚਾਹੂੰਗਾ ਕਿ ਪੰਜਾਬ ਸਰਕਾਰ 3 ਕਰੋੜ ਪੰਜਾਬੀਆਂ ਵੱਲੋਂ ਚੁਣੀ ਹੋਈ ਸਰਕਾਰ ਹੈ ਅਤੇ ਉਹਨਾਂ 3 ਕਰੋੜ ਪੰਜਾਬੀਆਂ ਦੀਆਂ ਇੱਛਾਵਾਂ ਦੇ ਮੁਤਾਬਕ ਉਹਨਾਂ ਦੇ ਭਲੇ ਦੇ ਲਈ ਕੰਮ ਕਰ ਰਹੀ ਹੈ ਇਹੋ ਜਿਹੇ ਸਪੋਜ਼ ਮੈਨੂੰ ਨਹੀਂ ਪਤਾ ਹੈਗਾ ਕਿ ਫਾਰਮੈਟ ਕੀ ਹੁੰਦਾ ਜਾਂ ਕਿਸ ਤਰੀਕੇ ਨਾਲ ਉਹ ਕਹਿੰਦੇ ਨੇ ਵੀ ਐਜ਼ ਪਰ ਪੋਲਿਸੀ ਜਾਂ ਪ੍ਰੋਪਰ ਤਰੀਕਾ ਨਹੀਂ ਫੋਲੋ ਕੀਤਾ ਗਿਆ ਹੈਗਾ ਉਹ ਜੇ ਵੈਸੇ ਵੀ ਸਪੋਜ਼ ਕਹਿ ਦੇਣ ਕਿ ਜੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਕੇ ਭੇਜੋ ਮੇਰੇ ਕੋਲ ਮੈਂ ਤੁਹਾਡੀ ਗੱਲ ਸਮਝ ਗਿਆ ਜੇ ਉਹ ਇਸ ਤਰੀਕੇ ਨਾਲ ਵੀ ਕਹਿ ਦੇਣ ਕਿ ਜੀ ਇਸ ਤਰ੍ਹਾਂ ਨਹੀਂ ਆਹ ਤਰੀਕੇ ਨਾਲ ਕਰਕੇ ਭੇਜੋ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਕਿਹੜਾ ਜਵਾਬ ਦਿੰਦੇ ਨੇ ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਕਿਸੇ ਵੀ ਗਵਰਨਰ ਨੂੰ ਜਿਹੜੀ ਕਿ ਕਨਸਟੀਟਿਊਸ਼ਨਲ ਪੋਸਟਰ ਨਹੀਂ ਪੈਣਾ ਚਾਹੀਦਾ ਦੇਖੋ ਅੱਜ ਦੇਸ਼ ਦੇ ਸਭ ਤੋਂ ਵੱਡੇ CBG ਪਲਾਂਟ ਦਾ ਉਦਘਾਟਨ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਦੇਸ਼ ਦੇ ਪੈਟਰੋਲੀਅਮ ਮਿਨਿਸਟਰ ਸ਼੍ਰੀ ਹਰਦੀਪ ਪੁਰੀ ਜੀ ਨੇ ਕੀਤਾ ਮੈਂ ਸਮਝਦਾ ਕਿ ਇਹ ਇੱਕ ਵਰਦਾਨ ਸਾਬਤ ਹੋਣ ਜਾ ਰਿਹਾ ਹੈ ਪੰਜਾਬ ਦੇ ਔਰ ਖਾਸ ਤੌਰ 'ਤੇ ਇਸ ਇਲਾਕੇ ਦੇ ਲੋਕਾਂ ਦੇ ਲਈ ਕਿਉਂਕਿ ਤਕਰੀਬਨ 45-50 ਹਜ਼ਾਰ ਏਕੜ ਦੇ ਵਿੱਚ ਜਿਹੜੀ ਪਰਾਲੀ ਫੂਕੀ ਜਾਂਦੀ ਸੀਗੀ ਉਹ ਇਹ ਪਲਾਂਟ ਸਾਂਭੇਗਾ 900 ਲੋਕਾਂ ਨੂੰ ਕਰੀਬ ਇਹ ਡਾਇਰੈਕਟਲੀ ਇਨਡਾਇਰੈਕਟਲੀ ਇਹ ਜਿਹੜਾ ਉਹ ਇੰਪਲੋਇਮੈਂਟ ਦੇਵੇਗਾ ਔਰ ਇਸ ਤੋਂ ਤਕਰੀਬਨ 1 ਲੱਖ ਟਨ ਪਰਾਲੀ ਹੈ ਜਿਹੜੀ ਉਹ ਸੰਭਲ ਜਾਏਗੀ ਮੈਂ ਸਮਝਦਾ ਕਿ ਗ੍ਰੀਨ ਫਿਊਲ ਪੈਦਾ ਕਰਨ ਦੇ ਲਈ ਔਰ ਇਨਵਾਇਰਮੈਂਟ ਨੂੰ ਬਚਾਉਣ ਦੇ ਲਈ ਇੰਪਲੋਇਮੈਂਟ ਨੂੰ ਜਨਰੇਟ ਕਰਨ ਦੇ ਲਈ ਇਹ ਪਲਾਂਟ ਹੈ ਜਿਹੜਾ ਇਹ ਵਰਦਾਨ ਸਾਬਤ ਹੋਣ ਜਾ ਰਿਹਾ ਅਤੇ ਪੰਜਾਬ ਸਰਕਾਰ ਸਾਰੇ ਇਨਵੈਸਟਰਸ ਨੂੰ ਅਪੀਲ ਕਰਦੀ ਹੈ ਕਿ ਆਉਣ ਪੰਜਾਬ ਦੇ ਵਿੱਚ ਪਲਾਂਟ ਲਾਉਣ ਪੰਜਾਬ ਸਰਕਾਰ ਵੱਲੋਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ ਹੈ ਸਪੋਰਟ ਹੈ ਉਹ ਦਿੱਤੀ ਜਾਏਗੀ ਇਹਦੇ 'ਚ ਬਾਇਓਗੈਸ ਦੇ ਨਾਲ ਨਾਲ ਜਿਹੜੀ ਖਾਦ ਹੈ ਦੇਸੀ ਖਾਦ ਹੈ ਉਹ ਵੀ ਤਿਆਰ ਹੁੰਦੀ ਹੈ ਜਿਹੜੀ ਕਿ ਜ਼ਮੀਨ ਦੇ ਲਈ ਧਰਤੀ ਦੇ ਲਈ ਇੱਕ ਵਰਦਾਨ ਹੈ ਸੋ ਇਸ ਕਰਕੇ ਹੋਰ ਵੀ ਪ੍ਰੋਜੈਕਟ ਤੁਹਾਡੇ ਪਾਈਪਲਾਈਨ ਦੇ ਵਿੱਚ ਜਿਹੜਾ ਗੱਲ ਆਲਰੇਡੀ 43 ਪਲਾਂਟਸ ਨੂੰ ਅਸੀਂ LOI ਹੈ ਜਿਹੜੀ ਉਹ ਦਿੱਤੀ ਹੋਈ ਹੈ ਤਕਰੀਬਨ 8-9 ਪਲਾਂਟ ਨੇ ਜਿਹੜੇ ਉਹ ਆਉਣ ਵਾਲੇ ਮਾਰਚ ਅਪ੍ਰੈਲ ਤੱਕ ਉਹ ਪੰਜਾਬ ਸਰਕਾਰ ਸਾਡੇ ਡਿਪਾਰਟਮੈਂਟ ਪੇਡਾ ਦੇ ਥਰੂ ਉਹਨੂੰ ਇੰਪਲੀਮੈਂਟ ਉਹਨੂੰ ਲਾਗੂ ਕਰ ਦੇਗੀ ਉਹ ਪ੍ਰੋਡਕਸ਼ਨ ਦੇ ਵਿੱਚ ਆ ਜਾਣਗੇ ਔਰ ਹੋਰ ਵੀ ਕਈ ਵੱਡੀਆਂ ਕੰਪਨੀਆਂ ਨੇ ਇੰਟਰਸਟ ਪੰਜਾਬ ਦੇ ਵਿੱਚ ਸ਼ੋਅ ਕੀਤਾ ਸਾਡੀ ਪੋਜ਼ਿਟਿਵਿਟੀ ਨੂੰ ਸਰਕਾਰ ਦੀ ਨੂੰ ਦੇਖਦੇ ਹੋਏ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਮੈਂ ਇਹ ਮੰਨ ਕੇ ਚੱਲਦਾ ਕਿ ਤਕਰੀਬਨ 1.5-2 ਸਾਲ ਦੇ ਵਿੱਚ ਜਿਹੜਾ ਪਰਾਲੀ ਨੂੰ ਅੱਗ ਲਾ ਕੇ ਧੂੰਆਂ ਹੁੰਦਾ ਹੈ ਪੋਲਿਊਸ਼ਨ ਹੁੰਦੀ ਹੈ ਜ਼ਮੀਨ ਦਾ ਨੁਕਸਾਨ ਹੁੰਦਾ ਹੈ ਆਪਣੀ ਸਿਹਤ ਦਾ ਨੁਕਸਾਨ ਹੁੰਦਾ ਹੈ ਉਸ ਨੁਕਸਾਨ ਨੂੰ ਫਾਇਦੇ ਦੇ ਰੂਪ ਦੇ ਵਿੱਚ ਬਦਲ ਦਿੱਤਾ ਜਾਊਗਾ ਜਿੱਥੇ ਕਿਸਾਨਾਂ ਨੂੰ ਇਹ ਪਰਾਲੀ ਵੇਚ ਕੇ ਫਾਇਦਾ ਹੋਊਗਾ ਨੌਜਵਾਨ ਮੁੰਡੇ ਕੁੜੀਆਂ ਨੂੰ ਇਹ ਤੋਂ ਰੋਜ਼ਗਾਰ ਮਿਲੇਗਾ ਔਰ ਇੱਕ ਕਲੀਨ ਐਂਡ ਗ੍ਰੀਨ ਐਨਰਜੀ ਹੈ ਜਿਹੜੀ ਬਾਇਓਗੈਸ ਉਹ ਤਿਆਰ ਹੋਏਗੀ ਔਰ ਨਾਲ ਨਾਲ ਜਿਹੜੇ ਯੂਰੀਆ ਅਤੇ DAP ਔਰ ਖਾਦਾਂ ਪਾ ਕੇ ਆਪਾਂ ਆਪਣੀ ਧਰਤੀ ਨੂੰ ਜ਼ਹਿਰੀਲਾ ਕਰ ਦਿੰਦੇ ਹਾਂ ਉਹ ਦੇਸੀ ਖਾਦ ਜਿਹੜੀ ਕਿ ਇੱਥੇ ਫਰਮੈਂਟਡ ਔਰਗੈਨਿਕ ਮੈਨਿਊਰ ਤਿਆਰ ਹੁੰਦੀ ਹੈ ਉਹਦੇ ਨਾਲ ਜ਼ਮੀਨ ਨੂੰ ਵੀ ਫਾਇਦਾ ਹੋਏਗਾ।